ਜੋ ਡੋਂਕੀ ਲਾ ਕੇ ਸਪੇਨ ਗਏ ਉਹ ਰੋਣਗੇ ਵੀ ਤੇ ਪਛਤਾਉਣਗੇ ਵੀ, ਕਿਉਂਕਿ 7 ਸੀਜ਼ ਇੱਕ ਨੰਬਰ ਦੇ ਵਿੱਚ ਸਪੇਨ ਦਾ ਵਰਕ ਪਰਮਿਟ ਇੰਡੀਆ ਤੋਂ ਦੇ ਰਿਹਾ। ਇਹਦੇ ਵਿੱਚ ਸਿਰਫ ਉਹੀ ਅਪਲਾਈ ਕਰ ਸਕਦੇ ਆ ਜੋ ਉੱਥੇ ਜਾ ਕੇ ਮਿਹਨਤ ਕਰਨਾ ਚਾਹੁੰਦੇ ਆ। ਸੈਲਰੀ 800 ਤੋਂ ਲੈ ਕੇ 1200 ਬੇਸਿਕ ਪਾਉਣਾ ਚਾਹੁੰਦੇ ਆ ਤੇ ਨਾਲ ਕੰਪਨੀ ਵੱਲੋਂ ਅਕੋਮੋਡੇਸ਼ਨ, TRC ਤੇ ਰੈਜ਼ੀਡੈਂਸ ਪਰਮਿਟ ਵੀ ਲੈਣਾ ਚਾਹੁੰਦੇ ਆ। ਉਹਨਾਂ ਵਾਂਗ ਜਿਵੇਂ ਡੋਂਕੀ ਤੇ ਗਏ, ਟੂਰਿਸਟ ਤੇ ਗਏ ਜਾਂ ਸਟੂਡੈਂਟ ਤੇ ਗਏ, ਉਹਨਾਂ ਨੂੰ ਉੱਥੇ ਜਾ ਕੇ 8-10 ਲੱਖ ਰੁਪਏ EMPLOYER ਨੂੰ ਦੇਣਾ ਪੈਂਦਾ। ਫਿਰ ਜਾ ਕੇ ਉਹਨਾਂ ਨੂੰ ਉੱਥੇ TRC ਜਾਂ ਰੈਜ਼ੀਡੈਂਸੀ ਮਿਲਦੀਆਂ ਨੇ। 2-2 ਸਾਲ ਬਾਅਦ ਉਹਨਾਂ ਨੂੰ ਧੱਕੇ ਖਾਣ ਦੀ ਲੋੜ ਨਹੀਂ, ਜਿਹੜੇ ਇੰਡੀਆ ਤੋਂ ਹੀ ਇੱਕ ਨੰਬਰ ਦੇ ਵਿੱਚ ਵਰਕ ਪਰਮਿਟ ਲੈ ਕੇ ਜਾਣਗੇ ਤੇ ਉੱਥੇ ਜਾ ਕੇ ਸੈਟਲ ਹੋ ਜਾਣਗੇ ਤੇ 7C ਦੇ ਗੁਣ ਜ਼ਰੂਰ ਗਾਣਗੇ। ਜੋ ਪਹਿਲਾਂ ਆਊਗਾ ਉਹੀ ਪਹਿਲਾਂ ਜਾਊਗਾ। ਧੰਨਵਾਦ।